हरे शरण पज पै हर शरणाई जग जलता देख के पज पै हर शरणाईरा चुप हर सदनाई एह जग जलता देख के पै हर शरणाईरा अरदास करे हर नाम
बढ़ाई। दूध जे वट अवर ना दाता, जुग जुग एको जाता, जुग जुग एको जाता, जलता देख के ए जग जलता देख के पाज पे हर सदनाई सजनाईरा। जत सत संजम कर्म कुमावे, जत सत संजम कर्म कुमावे, बिन गुर गत नहीं पाई, बिन गुर गत नहीं पाई, नानक तिसनो शब्द बुझा, नानक तिसनो शब्द बुझा, जो जाए पवे हर सरनाई,
जो जाए पवे हरि सजनाई, जो जाए पवे हर सरनाई। ए जागी जलता देख के, ए जागी जलता देख के, पाज पे हरि सजनाई राम, भज पे हरि सजनाई राम, अरदास करी अरदास करी गुरपुरे आगे, रख ले वो देव दिहाई, जग जलता देख के, पग पे हरि सजनाई राम, भज पे हरि सजनाई राम। एह जग जलता देख के, एह जग जलता देख के, पाज पे हर सरनाई रा, अरदास करी गुरपुरे आगे, अरदास करी गुरपुरे आगे, रख ले वो देवड़ाई राम। ए जग जलता देख के, जगत जलंदा रख ले, कलमल होई मेदनी, कलमल होई मेदनी, अरदास करे लेवला, अरदास करे लेवला, जगत जलंदा रख ले, अपनी कृपा धार, अपनी कृपा धार रख ले। एह जग
जलता देख के। एह जग जलता नदरी आया, संसार कोई आज तो किसे अग्नि दी भेंट नहीं होया। सदियां युग पीछे चले जाइए, मनुख दा जीवन किसे ना किसे अग नाल ही संबंधित रहा है। कुछ बाहरों पैदा हो गई हैं, कुछ अंदरों पैदा हो गई हैं। परिवार विच भी, संसार विच भी। मैं एक बार स्थिति सी, मनुख दा जन्म तो मरण तक दा सारा सफर किसे न किसे अग नाल संबंधित है। पावक सागर जठरा अग्नि विच्चों छुटकारा पाउन लई तरले लेंदा रहा। उत्थों छुटकारा मिलिया ता जैसी अगन उधर मैं तैसी बाहर माया विच प्रवेश कर गया। माया अगन सब इको जेही हुण। उत्थे ता केवल कुछ महीने सी ना, इस माया अगन विच सारा जीवन ही बतीत गया। उथे तरले लेंदा रहा, पावक जठरा अगन तो बाहर निकला, छुटकारा मिले। पर जो इस अगली अगन दी पेट चढ़िया, सारी जिंदगी इस तृष्णा की अग न बुझाने लिए उपराले करता रहा। आ कुछ मिल जाए तृष्णा मिट जाए, आ कुछ मिल जाए तृष्णा मिट जाए, आ एकत्र कर लवान तृष्णा मिट जाए। यह भी सारी एहो कोशिश सी, पर तृष्णा ना बुझी। गुरबाणी दी लाइना कई बार सांझी हुई, कृष्ण ना बुझी। सारी जिंदगी लगा रहा, सारा जीवन जो कुछ भी एकत्र करता रहा, जो भी लोड़दा रहा, वो सारा कुछ तृष्णा बुझाने लई सी। पर कृष्ण ना बुझी। जो पावक इधर नहीं धरापे, गुरु ने जवाब ही दे दिता, तू जिथों अग बुझाना चाहना है इत अग बुझदी नहीं बल्कि होर भटकती है। गुरु ने बाणी बचा दिता, देखिया मैं कि नहीं त्रिपत ना पाई तृष्णा नहीं बुझदी। ज्यों पावक इंद्र नहीं त्रापे, जिमें अग बालन नाल नहीं रजदी। जिन्ना कुछ तू इकट्ठा कर रहा है वह तृष्णा बुझाने लई नहीं बल्कि तृष्णा की अग नू पटकाने लई है। बहु रंग माया, बहु विदपेखी, कलम कागद सियानप लेखी, महर मलूक होए देखिया खान, ताते नाही मन तृपता। सारी जिंदगी वो भी लगा रहा। जदों अंत समा आया तो चिंता तृष्णा की अग्नि
ਚਿਖਾਂ ਦੀ ਅਗਨੀ ਵਿੱਚ ਚਲਾ ਗਿਆ। ਸਾਰਾ ਜੀਵਨ ਹੀ ਅੱਗ ਨਾਲ ਕਿਸੇ ਨਾ ਕਿਸੇ ਬਦਲਵੇਂ ਰੂਪ ਵਿੱਚ ਰਿਹਾ ਅਤੇ ਇਹ ਅੱਜ ਨਹੀਂ ਯੁਗਾਂ ਤੋਂ ਸਦੀਆਂ ਤੋਂ ਰਿਹਾ। ਪਰ ਕੁਛ ਅਗਨੀਆਂ ਐਸੀਆਂ ਨੇ ਜਿਹਨਾਂ ਦਾ ਮਨੁੱਖ ਆਦੀ ਹੋ ਗਿਆ, ਆਦੀ ਹੋ ਗਿਆ। ਤ੍ਰਿਸ਼ਨਾ ਦੀ ਅਗਨ ਐਸੀ ਸੀ, ਉਹਦਾ ਆਦੀ ਹੋ ਗਿਆ। ਜਠਰਾ ਅਗਨ ਐਸੀ ਸੀ, ਜਿਹਦੇ 'ਤੇ ਬੇਵੱਸ ਹੋ ਗਿਆ, ਉੱਥੇ ਆਪਣੀ ਮਰਜ਼ੀ ਨਾਲ ਛੁਟਕਾਰਾ ਪਾ ਨਹੀਂ ਸੀ ਸਕਦਾ। ਤ੍ਰਿਸ਼ਨਾ ਦੀ ਅਗਨ ਦਾ ਇਹ ਆਦੀ ਹੋ ਗਿਆ। ਸਾਰੀ ਜ਼ਿੰਦਗੀ ਤ੍ਰਿਸ਼ਨਾ ਵਿੱਚ ਰਿਹਾ, ਤ੍ਰਿਸ਼ਨਾ ਨਾ ਮੁੱਕੀ, ਇਹਦਾ ਸੁਭਾਅ ਬਣ ਗਿਆ। ਚਿਖਾ ਦੀ ਅਗਨ ਜਿਹੜੀ ਸੀ, ਉਹਦਾ ਅਹਿਸਾਸ ਖਤਮ ਹੋ ਗਿਆ ਉਦੋਂ ਤੱਕ। ਪਰ ਇੱਕ ਜੀਵਨ ਦੀ ਐਸੀ ਅੱਗ ਹੈ ਜਿਹੜੀ ਸਮੇਂ ਸਮੇਂ ਨਾਲ ਸੰਸਾਰ ਵਿੱਚ ਪ੍ਰਬਲ ਹੁੰਦੀ ਗਈ, ਜਿਸ ਦੇ ਸੇਕ ਤੋਂ ਮਨੁੱਖ ਤੜਪਦਾ ਰਿਹਾ, ਉਹਦਾ ਅਹਿਸਾਸ ਵੀ ਰਿਹਾ, ਤੜਪਦਾ ਵੀ ਰਿਹਾ, ਦੁਖੀ ਵੀ ਰਿਹਾ। ਪਰ ਸੰਸਾਰ ਵਿੱਚ ਰਹਿੰਦੇ ਆ, ਉਹ ਤ੍ਰਿਸ਼ਨਾ ਵੀ, ਉਹ ਅੱਗ ਵੀ ਖਤਮ ਨਾ ਹੋ ਸਕੀ ਇਸ ਕੋਲੋਂ। ਗੁਰੂ ਨਾਨਕ ਨੇ ਵੀ ਉਹ ਅੱਗ ਇਸ ਸੰਸਾਰ ਦੀ ਵੇਖੀ। ਮੈਂ ਇੱਕ ਵਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਰਚਨਾ ਦਾ ਜ਼ਿਕਰ ਕੀਤਾ ਸੀ। ਭਾਈ ਸਾਹਿਬ ਨੇ ਆਖਿਆ, ਬਾਬਾ ਦੇਖੇ ਧਿਆਨ ਧਾਰੇ, ਜਲਤੀ ਸਭ ਪ੍ਰਿਥਵੀ ਦਿਸਿਆਏ, ਬਾਜੋ ਗੁਰੂ ਗੋਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਏ। ਇੱਥੇ ਹੈ ਹੈ ਹੈ, ਤ੍ਰਿਸ਼ਨਾ ਵਿੱਚ ਨਹੀਂ, ਤ੍ਰਿਸ਼ਨਾ ਵਿੱਚ ਨਹੀਂ। ਅਤੇ ਜਦੋਂ ਜਠਰਾਗਨੀ ਵਿੱਚ ਹੈ, ਉਦੋਂ ਤੇ ਇਹਦੀ ਆਵਾਜ਼ ਹੀ ਕੋਈ ਨਹੀਂ। ਜਦੋਂ ਚਿਖਾ ਦੀ ਅਗਨੀ ਵਿੱਚ ਹੈ, ਉਦੋਂ ਇਹਦੀ ਆਵਾਜ਼ ਹੀ ਕੋਈ ਨਹੀਂ। ਪਰ ਜਿਹੜੀ ਅਗਨ ਬਾਬੇ ਨੇ ਦੇਖੀ ਹੈ ਨਾ, ਉਹਦੇ ਵਿੱਚ ਹੈ ਹੈ ਹੈ, ਹਾਹਾਕਾਰ ਹੈ, ਕੁਰਲਾਟ ਹੈ। ਭਾਈ ਸਾਹਿਬ ਨੇ ਐਵੇਂ ਨਹੀਂ ਆਖਿਆ, ਬਾਜੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਹੁਣ ਦੇਖਣਾ ਕਿ ਹੈ ਹੈ ਕਰਦੀ ਸੁਣੀ ਲੁਕਾਈ ਦਾ ਲਫ਼ਜ਼ ਜਿਹੜਾ, ਇਹ ਵੀ ਹਰ ਇੱਕ 'ਤੇ ਲਾਗੂ ਨਹੀਂ ਹੁੰਦਾ। ਦੁਨੀਆਂ ਦੇ ਲੋਕ ਬਹੁਤਾਤ ਉਹ ਨੇ ਜਿਹੜੇ ਹੈ ਹੈ ਸੁਣਦੇ ਹੀ ਨਹੀਂ। ਕਿੰਨੇ ਕੁ ਲੋਕ ਨੇ ਜਿਹੜੇ ਕਿਸੇ ਦੀ ਹੈ ਹੈ ਸੁਣਦੇ ਨੇ, ਕਿੰਨੇ ਕੁ ਲੋਕ ਨੇ? ਬਹੁਤਾਤ ਲੋਕ ਕਿਸੇ ਦੀ ਹੈ ਹੈ ਸੁਣਦੇ ਹੀ ਨਹੀਂ। ਉਹਨਾਂ ਨੂੰ ਕਿਸੇ ਦੀ ਹੈ ਹੈ ਸੁਣਨੀ ਚੰਗੀ ਨਹੀਂ ਲੱਗਦੀ। ਉਹ ਕਿਸੇ ਦੇ ਦੁੱਖਾਂ ਵਿੱਚ ਸ਼ਰੀਕ ਹੋਣਾ ਪਸੰਦ ਹੀ ਨਹੀਂ ਕਰਦੇ। ਦੁੱਖਾਂ ਨੂੰ ਮਿਟਾਉਣਾ ਤਾਂ ਅਗਲੀ ਗੱਲ ਹੈ ਨਾ, ਦੁੱਖਾਂ ਨੂੰ ਸੁਣਨਾ ਵੀ ਪਸੰਦ ਨਹੀਂ ਕਰਦੇ। ਗੁਰੂ ਨੇ ਬਾਣੀ ਵਿੱਚ ਐਵੇਂ ਨਹੀਂ ਆਖ ਦਿੱਤਾ, ਮਨ ਪਰਦੇਸੀ ਜੇ ਥੀਏ ਸਭ ਦੇਸ ਪਰ ਆਇਆ, ਕਿਸ ਪੈ ਖੋਲੋਂ ਗੰਠੜੀ ਦੁੱਖੀ ਪਰ ਆਇਆ, ਦੁੱਖੀ ਪਰ ਆਇਆ ਜਗਤ ਸਭ ਆਇਆ, ਕੌਣ ਜਾਣੇ ਬਿਦ ਮੇਰੀ ਆ। ਸੁਣਨ ਵਾਲੇ ਹੀ ਬਹੁਤ ਥੋੜ੍ਹੇ ਨੇ। ਬਲਕਿ ਗੁਰਬਾਣੀ ਦੀ ਆਹ ਲਾਈਨ ਜਦੋਂ ਮੇਰੇ ਸਾਹਮਣੇ ਆਈ ਨਾ, ਜਿਹਦੇ ਵਿੱਚ ਗੁਰੂ ਨੇ ਆਖਿਆ, ਸੁਣਨ ਵਾਲੇ ਵੀ ਕੌਣ ਨੇ? ਨਦਰੀ ਉਹ ਅੱਗ ਦੇ ਸ਼ੋਲੇ ਕਿੰਨਾ ਲੋਕਾਂ ਨੂੰ ਦਿਸਦੇ ਨੇ? ਬਹੁਤਿਆਂ ਨੂੰ ਤਾਂ ਦਿਸਦੇ ਹੀ ਨਹੀਂ। ਸੰਸਾਰ ਜਲ ਰਿਹਾ ਹੋਵੇ, ਉਹਨਾਂ ਨੂੰ ਕੀ? ਸੰਸਾਰ ਦੇ ਸ਼ੋਲਿਆਂ ਨੂੰ, ਜੀਵਨ ਨੂੰ ਬਲਦਿਆਂ ਵੇਖ ਕੇ ਉਹਨਾਂ ਨੂੰ ਨਹੀਂ ਦਿਸਦਾ। ਬਲਕਿ ਗੁਰੂ ਨੂੰ ਇਹ ਗੱਲ ਆਖਣੀ ਪਈ
ਇਹ ਜਗ ਜਲਤਾ ਨਦਰੀ ਆਇਆ। ਕਿੰਨਾ ਨੂੰ ਆਇਆ? ਸਾਰਿਆਂ ਨੂੰ ਤਾਂ ਆਇਆ ਨਹੀਂ। ਜੇ ਭਲਾ ਇਹ ਜਗ ਜਲਦਾ ਸਾਰਿਆਂ ਨੂੰ ਹੀ ਦਿਸ ਪੈਂਦੇ ਤੇ ਕੋਈ ਤਾਂ ਮਦਦ ਕਰੇ ਉੱਠਦਾ, ਕੋਈ ਤਾਂ ਮਦਦਗਾਰ ਹੁੰਦਾ, ਕੋਈ ਤਾਂ ਹਾਹਾ ਦੀ ਆਵਾਜ਼ ਵਿੱਚ ਆਪਣੀ ਆਵਾਜ਼ ਸ਼ਾਮਿਲ ਕਰਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਇੱਥੇ ਕੋਈ ਹੈ ਵਾਲੇ ਵੀ ਹੈ। ਪਰ ਕਿਸੇ ਨੂੰ ਇਹ ਸ਼ੋਲੇ ਇਹ ਅੱਗ ਦੇ ਭਾਂਬੜ ਦਿਸੇ ਹੀ ਨਹੀਂ। ਇਹ ਜਗ ਜਲਤਾ ਨਦਰੀ ਆਇਆ, ਗੁਰਮੁਖ ਭਾਏ ਸਭਾਏ, ਗੁਰਮੁਖ ਸ਼ਬਦ ਸੁਭਾਏ, ਜਿਨ੍ਹਾਂ ਦਾ ਸ਼ਬਦ ਕਰਕੇ ਸੁਭਾਅ ਬਣਿਆ ਉਹਨਾਂ ਨੂੰ ਹੀ ਨਦਰੀ ਆਇਆ। ਮੈਂ ਇੱਕ ਵਾਰ ਕੀਤੀ ਸੀ, ਕਿਹੜੀ ਅਜੀਬ ਗੱਲ ਹੈ, ਇੱਕ ਪਾਸੇ ਬਾਬਰ ਖਲੋਤਾ, ਇੱਕ ਪਾਸੇ ਗੁਰੂ ਨਾਨਕ ਖਲੋਤਾ। ਬਾਬਰ ਨੂੰ ਵੀ ਤਾਂ ਉਹ ਆਵਾਜ਼ ਦਾ ਪਤਾ ਲੱਗਣਾ ਚਾਹੀਦਾ ਹੈ ਨਾ, ਜਿਹਦਾ ਜ਼ਿਕਰ ਬਾਬਾ ਕਰ ਰਿਹਾ। ਤੁਕ ਆਈ ਸੀ, ਇੱਕ ਹਿੰਦਵਾਣੀ ਅਵਰ ਤੁਰਕਾਣੀ ਪਠਿਆਣੀ ਠਕਰਾਣੀ, ਇੱਕ ਨਾ ਪੇਰਨ ਸਿਰ ਖੁਰ ਪਾਟੇ, ਇੱਕ ਨਾ ਵਾਸ ਮਖਾਣੀ, ਜਿਣਕੇ ਬਾਂਕੇ ਘਰੀ ਨਾ ਆਏ, ਤਿੰਨ ਕਿਉਂ ਰਹਿਣ ਵਿਹਾਣੀ। ਉਹਨਾਂ ਦੇ ਹੌਕੇ ਉਹਨਾਂ ਦੀ ਹੈ, ਬਾਬਰ ਨੂੰ ਨਹੀਂ ਸੁਣਦੀ, ਬਾਬਰ ਨੂੰ ਨਹੀਂ ਸੁਣਦੀ, ਬਾਬੇ ਨੂੰ ਸੁਣਦੀ ਹੈ। ਬਾਬਾ ਦੇਖੇ ਧਿਆਨਧਾਰ ਜਲਤੀ ਸਭ ਪ੍ਰਿਥਵੀ ਦਿਸਾ, ਬਾਬੇ ਨੂੰ ਸੁਣਦੀ ਹੈ, ਫਰਕ ਹੈ ਨਾ ਕੁਛ। ਨਿਰੀ ਬਾਬੇ ਨੂੰ ਨਹੀਂ ਸੁਣਦੀ, ਕਿਹੜੀ ਅਜੀਬ ਗੱਲ ਹੈ। ਗੁਰਬਾਣੀ ਨੇ ਕਈ ਗੱਲਾਂ ਸਪਸ਼ਟ ਕਰ ਦਿੱਤੀਆਂ, ਕਹਿਣ ਲੱਗੇ ਬਾਬੇ ਵਰਗੇ ਕੁਛ ਲੋਕ ਆਮ ਆਦਮੀਆਂ ਵਿੱਚੋਂ ਵੀ ਸਨ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਇਹ ਜਗ ਜਲਤਾ ਦੇਖ ਕੇ, ਇਹ ਜਗ ਜਲਤਾ ਦੇਖ ਕੇ ਭਾਇਓ ਕਬੀਰ ਉਦਾਸ। ਮੇਰਾ ਬਾਬੇ ਨੇ ਉਦਾਸੀ ਦੀ ਰੀਤ ਨਹੀਂ ਚਲਾਈ। ਬਾਬਾ ਦੇਖੇ ਦੇ ਅੰਦਰ ਗਲਤੀ ਸਭ ਪ੍ਰਿਥਵੀ ਦਿਸਾਈ, ਬਾਜੋਂ ਗੁਰੂ ਗੁਬਾਰਾ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ। ਕੇਵਲ ਬਾਬਾ ਹੀ ਉਦਾਸ ਹੋਇਆ, ਕਬੀਰ ਵੀ ਉਦਾਸ ਹੋ ਗਿਆ, ਗੁਰਬਾਣੀ ਆਖ ਰਹੀ ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ, ਕਬੀਰ ਵੀ ਉਦਾਸ ਹੋ ਗਿਆ। ਸਿਰਫ ਕਬੀਰ ਹੀ ਉਦਾਸ ਹੋਇਆ, ਰਵਿਦਾਸ ਵੀ ਉਦਾਸ ਹੋ ਗਿਆ। ਉਹ ਵੀ ਕਹਿਣ ਲੱਗਾ, ਕਹਿ ਰਵਿਦਾਸ ਉਦਾਸ ਦਾਸ ਮਤ। ਰਵਿਦਾਸ ਕਹਿੰਦਾ ਦਾਸ ਦੀ ਮਤ ਉਦਾਸ ਹੋ ਗਈ, ਮੇਰੀ ਸੋਚ ਹੁਣ ਬੜੀ ਉਦਾਸ ਹੋ ਗਈ। ਹੇ ਪ੍ਰਭੂ ਰਹਿਮਤ ਕਰ, ਜੀ ਦਇਆ ਕਰ, ਜੀਆਂ ਤੇ ਦਇਆ ਕਰ, ਮੈਂ ਜਲਦਾ ਨਹੀਂ ਦੇਖ ਸਕਦਾ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ, ਜੀਆਂ ਤੇ ਦਇਆ ਕਰ। ਬਾਬੇ ਨੇ ਵੇਖਿਆ ਰਵਿਦਾਸ ਵੀ ਉਦਾਸ ਹੈ, ਕਬੀਰ ਵੀ ਉਦਾਸ ਹੈ, ਮੈਂ ਵੀ ਉਦਾਸ ਹਾਂ। ਸੰਸਾਰ ਨੂੰ ਜਲਦਾ ਕਬੀਰ ਵੀ ਨਹੀਂ ਦੇਖ ਸਕਦਾ ਪਿਆ, ਰਵਿਦਾਸ ਵੀ ਨਹੀਂ ਦੇਖ ਸਕਦਾ ਪਿਆ, ਮੇਰੇ ਕੋਲੋਂ ਵੀ ਬਰਦਾਸ਼ਤ ਨਹੀਂ ਹੁੰਦਾ ਪਿਆ। ਸਾਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ, ਕਮ ਸੇ ਕਮ ਜਿਹੜੇ ਦਰਦ ਰੱਖਦੇ ਨੇ ਉਹ ਦਰਦਵੰਦ ਤਾਂ ਇਕੱਠੇ ਹੋਣ। ਅੱਗੇ ਅਗਨੀ, ਅਗਨੀ ਵੀ ਕੀ ਹੈ? ਲੋਭ ਦੀ ਅਗਨੀ, ਕ੍ਰੋਧ ਦੀ ਅਗਨੀ, ਈਰਖਾ ਦੀ ਅਗਨੀ,
ਹੰਕਾਰ ਦੀ ਅਗਨੀ, ਵੱਖ ਵੱਖ ਅਗਨੀਆਂ ਵਿੱਚ ਸੰਸਾਰ ਜਲ ਰਿਹਾ। ਕੋਈ ਜ਼ਰੂਰੀ ਤਾਂ ਨਹੀਂ ਜਠਰਾ ਅਗਨੀ ਅਗਨੀ, ਤ੍ਰਿਸ਼ਨਾ ਅਗਨੀ ਅਗਨੀ, ਚਿਖਾ ਅਗਨੀ ਅਗਨਾਂ ਤਾਂ ਬੜੀ ਅਗਨਾਂ ਅੱਗਾਂ ਤਾਂ ਬੜੀਆਂ ਨੇ। ਲੋਭ ਵੀ ਤਾਂ ਅਗਨੀ, ਉਹਦੇ ਵਿੱਚ ਸਭ ਕੁਝ ਭਸਮ ਹੋ ਜਾਂਦਾ, ਪਿਆਰ ਖਤਮ ਹੋ ਜਾਂਦਾ, ਮਿੱਤਰਾਂ ਦੇ ਰਿਸ਼ਤੇਦਾਰੀਆਂ ਦੇ ਸਭ ਰਿਸ਼ਤੇ ਖਤਮ ਹੋ ਜਾਂਦੇ। ਲੋਭ ਇੱਕ ਐਸੀ ਚੀਜ਼ ਹੈ, ਸਭ ਕੁਝ ਜਲ ਜਾਂਦਾ ਲੋਭ ਦੀ ਅਗਨੀ। ਹੰਕਾਰ ਦੀ ਅਗਨੀ ਸਭ ਕੁਝ ਜਲਾ ਦਿੰਦੀ, ਇਹ ਵੀ ਅੱਗ ਹੈ। ਈਰਖਾ ਦੀ ਅਗਨੀ, ਇਹ ਵੀ ਇੱਕ ਅੱਗ ਹੈ। ਹੁਣ ਵੱਖ ਵੱਖ ਲੋਕ ਨੇ ਬਾਬੇ ਨੇ ਦੇਖਿਆ ਅਗਨੀਆਂ ਵਾਲੇ, ਕਹਿਣ ਲੱਗੇ ਬਾਬਰ ਕੋਲ ਹੈ ਹੰਕਾਰ ਦੀ ਅਗਨੀ, ਉਹਦੇ ਵਿੱਚ ਸੰਸਾਰ ਜਲ ਰਿਹਾ। ਬਾਬਰ ਕੋਲ ਹੰਕਾਰ ਦੀ ਅੱਗ ਹੈ ਤੇ ਮਲਕ ਭਾਗੋ ਕੋਲ ਲੋਭ ਦੀ ਅੱਗ ਹੈ। ਮਲਕ ਭਾਗੋ ਦੌਲਤ ਇਕੱਠੀ ਕਰਨਾ ਚਾਹੁੰਦਾ, ਕਿਸੇ ਦਾ ਖੂਨ ਨਹੀਂ ਚੋੜ ਕੇ ਵੀ ਕਰਨਾ ਚਾਹੁੰਦਾ, ਉਹਦੇ ਕੋਲ ਲੋਭ ਦੀ ਅੱਗ ਹੈ। ਤੇ ਬ੍ਰਾਹਮਣ ਕੋਲ ਈਰਖਾ ਦੀ ਅੱਗ ਹੈ, ਤਿੰਨੋਂ ਇਕੱਠੇ ਹੋ ਗਏ। ਸੰਸਾਰ ਕਿਵੇਂ ਜਲ ਰਿਹਾ, ਜ਼ਰੂਰੀ ਨਹੀਂ ਕਿ ਘਰ ਨੂੰ ਲੱਗੀ ਅੱਗ ਵਿੱਚ ਜਲਦਾ, ਕੋਈ ਇਹ ਜ਼ਰੂਰੀ ਨਹੀਂ ਕਿ ਨਿਰਾ ਜਠਰਾ ਅਗਨੀ ਵਿੱਚ ਜਲਦਾ, ਇਹ ਜ਼ਰੂਰੀ ਨਹੀਂ ਕਿ ਚਿਖਾ ਵਿੱਚ ਜਲਦਾ ਜਾਂ ਤ੍ਰਿਸ਼ਨਾ ਵਿੱਚ ਜਲਦਾ। ਆਹ ਵੀ ਸਾਰੀਆਂ ਅੱਗਾਂ ਨੇ, ਇਹਨਾਂ ਵਿੱਚ ਵੀ ਮੈਨੂੰ ਅੱਜ ਕੱਲ੍ਹ ਅੱਜ ਦੇ ਇਸ ਫੀਲਡ ਵਿੱਚ ਮੈਦਾਨ ਵਿੱਚ ਦੇਖੋਗੇ ਤੁਹਾਨੂੰ ਆਹ ਅੱਗਾਂ ਜ਼ਿਆਦਾ ਦਿਸਣਗੀਆਂ, ਜਿਹੜੀਆਂ ਸਾਡੇ ਜੀਵਨ ਦੇ ਬਹੁਤ ਨੇੜੇ ਹੋ ਗਈਆਂ ਨੇ। ਈਰਖਾ ਦੀ ਅਗਨ ਬ੍ਰਹਮਣਿਜ਼ਮ ਵਿੱਚ, ਹੰਕਾਰ ਦੀ ਅੱਗ ਬਾਬਰ ਕੋਲ, ਸਤਾਧਾਰੀ ਸ਼ਕਤੀ ਹੈ। ਲੋਭ ਦੀ ਅੱਗ ਮਲਕ ਭਾਗੂ ਕੋਲ ਹੈ। ਬਾਬੇ ਨੇ ਆਖਿਆ ਆਓ ਰਵਿਦਾਸ, ਆਓ ਕਬੀਰ, ਆਪਾਂ ਆਪਣੇ ਵਰਗੇ ਦਰਦਵੰਦ ਲੋਕ ਇਕੱਠੇ ਕਰੀਏ, ਜਿਹੜੇ ਸੰਸਾਰ ਦੀ ਅੱਗ ਨੂੰ ਮਹਿਸੂਸ ਕਰਦੇ ਹੋਣ, ਕੋਈ ਇਨਕਲਾਬ ਲਿਆਉਣਾ। ਇਹਨਾਂ ਬਾਬੇ ਨੇ ਇਨਕਲਾਬੀ ਝੰਡਾ ਚੁੱਕਿਆ, ਬਾਬੇ ਨੇ ਇਨਕਲਾਬੀ ਇੱਕ ਏਜੰਡਾ ਬਣਾਇਆ ਤੇ ਇਹਨਾਂ ਆਮ ਆਦਮੀਆਂ ਵਿੱਚੋਂ ਇਕੱਠੇ ਕਰ ਲਿਆ। ਰਵਿਦਾਸ ਤੁਸੀਂ ਵੀ ਆ ਜਾਓ, ਤੁਹਾਡੀ ਵੀ ਤਾਂ ਇਹੋ ਉਦਾਸੀ ਹੈ ਨਾ। ਬਾਬਾ ਕਬੀਰ ਤੁਸੀਂ ਵੀ ਆ ਜਾਓ, ਤੁਹਾਡੀ ਵੀ ਤਾਂ ਇਸੇ ਗੱਲ ਵਿੱਚੋਂ ਉਦਾਸੀ, ਅਤੇ ਮੈਂ ਵੀ ਇਸੇ ਗੱਲ ਲਈ ਉਦਾਸ ਹਾਂ। ਉਦਾਸੀ ਦੀ ਰੀਤ ਚਲਾਈ, ਆਪਣਾ ਕੋਈ ਸਾਂਝਾ ਏਜੰਡਾ ਹੈ, ਅਸੀਂ ਕੋਈ ਇਨਕਲਾਬ ਲਿਆਉਣਾ ਚਾਹੁੰਦੇ ਹਾਂ। ਅਤੇ ਉਹਦਾ ਮੁੱਢਲਾ ਕੰਮ ਇਹ ਹੈ ਕਿ ਬਾਬਰ ਦੀ ਅੱਗ ਹੰਕਾਰ ਦੀ, ਬਾਬਰ ਦੀ ਅੱਗ ਹੰਕਾਰ ਦੀ, ਮਲਕ ਭਾਗੋ ਦੀ ਅੱਗ ਲੋਭ ਦੀ, ਅਤੇ ਬ੍ਰਾਹਮਣ ਦੀ ਅੱਗ ਜਿਹੜੀ ਆ ਈਰਖਾ ਦੀ, ਆਪਾਂ ਇਹਨੂੰ ਦੁਨੀਆਂ ਦੇ ਸਾਹਮਣੇ ਬੇਨਕਾਬ ਕਰੀਏ। ਬਾਬੇ ਨੇ ਕੋਈ ਤਲਵਾਰ ਨਹੀਂ ਚੁੱਕੀ, ਕੋਈ ਬੰਬ ਨਹੀਂ ਚਲਾਇਆ, ਕੋਈ ਬੰਦੂਕ ਨਹੀਂ ਚੁੱਕੀ, ਇੱਕ ਆਵਾਜ਼ ਬਣਿਆ, ਇੱਕ ਆਵਾਜ਼ ਚੁੱਕੀ ਤੇ ਦੁਨੀਆਂ ਨੂੰ ਮੁਖਾਤਬ ਕਰਕੇ ਬਾਬਰ ਦੇ ਸੰਬੰਧ ਵਿੱਚ ਵੀ ਦੱਸ ਦਿੱਤਾ। ਪਾਪ ਕੀ ਜੰਨ ਲੈ ਕਾਬਲੋ ਦਹਾਇਆ, ਪਾਪ ਕੀ ਜੰਨ ਲੈ ਕਾਬਲੋ ਦਹਾਇਆ, ਜੋਰੀ ਮੰਗੇ ਦਾਨ ਵੇ ਲਾਲ, ਸ਼ਰਮ ਧਰਮ ਦੋਏ ਛਾਪ ਖਲੋਏ, ਉਟ ਫਿਰੇ ਪਰਧਾਨ ਵੇ ਲਾਲ। ਇੱਕ ਆਵਾਜ਼ ਬਾਬਰ ਕੀ ਹੈ, ਜ਼ੁਲਮ ਦਾ ਬਾਦਸ਼ਾਹ, ਜ਼ਬਰ ਦਾ ਬਾਦਸ਼ਾਹ, ਮੈਂ ਦੁਨੀਆਂ ਨੂੰ ਦੱਸ ਦੇਣਾ ਚਾਹੁੰਦਾ। ਅਤੇ ਮਲਕ ਭਾਗੋ ਕੀ ਹੈ,
ਮਲਕ ਭਾਗੋ ਕੀ ਹੈ? ਬਾਬਾ ਆਖਦਾ ਜੋ ਰਤ ਪੀਵੇ ਮਾਨਸਾ, ਜਿਹੜਾ ਮਨੁੱਖਾਂ ਦੀ ਰਤ ਪੀਂਦਾ, ਜੇ ਤੁਹਾਨੂੰ ਵਿਸ਼ਵਾਸ ਨਾ ਆਵੇ ਤਾਂ ਇਹਦੇ ਮਾਲ ਪੂੜਿਆਂ ਵਿੱਚ ਦੇਖ ਲਓ, ਬੇਨਕਾਬ ਕਰ ਰਿਹਾ। ਬਾਬੇ ਦਾ ਕੰਮ ਹੈ ਜ਼ੁਲਮ ਨੂੰ, ਪਾਪ ਨੂੰ, ਨਿਰਦੈਤਾ ਨੂੰ, ਇਸ ਬੁੱਝੀ ਜਿਹੜੀ ਛੁਪੀ ਹੋਈ ਅੱਗ ਨੂੰ ਪਬਲਿਕ ਦੇ ਸਾਹਮਣੇ ਲਿਆਉਣਾ। ਇਹ ਵੀ ਇੱਕ ਏਜੰਡਾ ਸੀ। ਕਹਿਣ ਲੱਗੇ ਜੋ ਰਥ ਪੀਵੇ ਮਾਨਸਾ ਤਿਨ ਕਿਉਂ ਨਿਰਮਲ ਚੀਤ। ਬਲਕਿ ਭਾਗੂ ਇੱਥੇ ਖੜਾ ਜਿਹੜਾ ਮਨੁੱਖਾਂ ਦੀ ਰਥ ਪੀ ਰਿਹਾ, ਬਾਬਰ ਇੱਥੇ ਖੜਾ ਹੈ ਜਿਹੜਾ ਜ਼ਬਰ ਨਾਲ ਪਾਪ ਦੀ ਜੰਜ ਲੈ ਕੇ ਪਾਪ ਦੀ ਜੰਜ ਦਾ ਲਾੜਾ ਬਣਿਆ ਹੋਇਆ ਹੈ। ਹੁਣ ਕਹਿੰਦੇ ਨੇ ਮੈਂ ਇਹ ਵੀ ਦੱਸਣਾ ਚਾਹੁੰਦਾ ਬ੍ਰਾਹਮਣ ਕੋਲ ਕੀ ਅੱਗ ਹੈ। ਕਹਿਣ ਲੱਗੇ ਮੱਥੇ ਟਿੱਕਾ, ਮੱਥੇ ਟਿੱਕਾ ਤੇਨ ਧੋਤੀ ਕਖਾਈ ਹੱਥ ਛੁਰੀ, ਮੱਥੇ ਟਿੱਕਾ ਤੇਨ ਧੋਤੀ ਕਖਾਈ ਹੱਥ ਛੁਰੀ ਜਗਤ ਕਸਾਈ। ਇਸ ਸੰਸਾਰ ਦੀ ਹਾਲਤ ਪਰ ਪੜਿਓ, ਮੈਂ ਤੇ ਇਹ ਦੱਸਣਾ ਚਾਹੁੰਦਾ ਅੱਜ ਤੇ ਅੱਗੇ ਤਾਂ ਬਾਬਰ ਇਕੱਲਾ ਬਾਬਰ ਸੀ, ਮਲਕ ਭਾਗੋ ਇਕੱਲਾ ਮਲਕ ਭਾਗੋ ਸੀ, ਆਪਣਾ ਆਪਣਾ ਫੀਲਡ ਵਿੱਚ ਬੈਠੇ ਸਨ। ਬ੍ਰਾਹਮਣ ਇਕੱਲਾ ਬ੍ਰਾਹਮਣ ਸੀ, ਪਰ ਜਿਹੜੀ ਅੱਗ ਹੁਣ ਹੈ ਨਾ, ਕਦੀ ਧਿਆਨ ਮਾਰਿਓ, ਇੱਥੇ ਤਾਂ ਬਾਬਰ, ਮਲਕ ਭਾਗੋ ਅਤੇ ਬ੍ਰਾਹਮਣ ਤਿੰਨੋਂ ਹੀ ਇਕੱਠੇ ਹੋ ਗਏ। ਇੱਕ ਕੌੜੀ ਸੱਚਾਈ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਦੇਰ ਬਾਅਦ ਆਇਆ, ਹਾਲਾਤ ਜੋ ਵੇਖੇ ਨੇ ਤੁਹਾਡੇ ਸਾਹਮਣੇ ਸਾਂਝੇ ਕਰਨਾ ਚਾਹੁੰਦਾ। ਹੁਣ ਬਾਬਰ ਵਿੱਚੋਂ ਤੁਸੀਂ ਮਲਕ ਭਾਗੋ ਵੀ ਦੇਖ ਸਕਦੇ ਹੋ, ਸਤਾ 'ਤੇ ਵੀ ਬੈਠਾ ਹੈ, ਲੋਕਾਂ ਦਾ ਖੂਨ ਚੂਸਣ ਦਾ, ਕਰਪਸ਼ਨ ਦਾ ਸਾਰਾ ਹੱਕ ਵੀ ਉਹਦੇ ਕੋਲ ਹੈ। ਹੁਣ ਬਾਬਰ ਅਤੇ ਮਲਕ ਭਾਗੋ ਇਕੱਠੇ ਨੇ, ਬਾਬਰ ਸਤਾ 'ਤੇ ਵੀ ਬੈਠਾ ਹੈ ਅਤੇ ਬ੍ਰਹਮਣਿਜ਼ਮ ਦੀ ਸ਼ਕਤੀ ਰੱਖਣ ਵਾਲੇ ਜੋ ਬ੍ਰਹਮਣਿਜ਼ਮ ਸੀ ਉਹ ਵੀ ਉਹਦੇ ਨਾਲ ਸਾਂਝੀ ਹੈ। ਹੈ ਤਿੰਨੋਂ ਇਕੱਠੇ ਹੋ ਗਏ, ਹੁਣ ਨਾਲੋਂ ਤਾਂ ਚੰਗਾ ਸਮਾਂ ਸੀ। ਕਮ ਸੇ ਕਮ ਬਾਬਰ ਵੱਖਰਾ ਸੀ, ਉਹ ਆਪਣਾ ਕੰਮ ਕਰਦਾ ਸੀ, ਮਲਕ ਭਾਗੋ ਆਪਣਾ ਕੰਮ ਕਰਦਾ ਸੀ, ਬ੍ਰਾਹਮਣ ਆਪਣਾ ਕੰਮ ਕਰਦਾ ਸੀ, ਹੁਣ ਤੇ ਤਿੰਨੋਂ ਹੀ ਇਕੱਠੇ ਹੋ ਗਏ। ਉਹੀ ਬਾਬਰ ਹੈ, ਉਹੀ ਮਲਕ ਭਾਗੋ ਹੈ, ਖੂਨ ਚੂਸ ਕੇ ਇਕੱਠਾ ਕਰਨ ਵਾਲਾ, ਉਹੀ ਬ੍ਰਾਹਮਣ ਹੈ, ਮੰਦਰਾਂ ਵਿੱਚ ਆਰਤੀਆਂ ਉਤਾਰਨ ਵਾਲਾ, ਰਮਾਇਣਾਂ ਦੇ ਪਾਠ ਕਰਨ ਵਾਲਾ ਹੈ, ਸਾਰਾ ਕੁਝ ਇੱਕੋ ਥਾਂ ਪਹੁੰਚ ਇਕੱਠਾ ਹੋ ਗਿਆ। ਬਾਬਰ ਵੀ ਆ ਗਿਆ, ਮਲਕ ਭਾਗੋ ਵੀ ਆ ਗਿਆ ਅਤੇ ਬ੍ਰਾਹਮਣ ਵੀ ਆ ਗਿਆ। ਹੁਣ ਉਹ ਜਿਹੜੀਆਂ ਤਿੰਨ ਅੱਗਾਂ ਅੱਗੇ ਵੱਖਰੀਆਂ ਵੱਖਰੀਆਂ ਕੰਮ ਕਰ ਰਹੀਆਂ ਸਨ, ਉਹ ਇਕੱਠੀਆਂ ਹੋ ਗਈਆਂ ਅਤੇ ਜਦੋਂ ਤਿੰਨ ਸ਼ਕਤੀਆਂ ਜਿਹੜੀਆਂ ਵੱਖ ਵੱਖ ਕਰਦੀਆਂ ਸਨ ਕੰਮ, ਹੁਣ ਇਕੱਠੀਆਂ ਹੋ ਜਾਣ, ਇੱਕੋ ਸਤਾ 'ਤੇ ਆ ਬੈਠਣ, ਇੱਕੋ ਨਾਮ ਥੱਲੇ, ਇੱਕੋ ਚਿਹਰੇ ਥੱਲੇ ਇਕੱਠੀਆਂ ਹੋ ਜਾਣ, ਤਾਂ ਭਲਾ ਬਚਾਓ ਦੀ ਨੀਤੀ ਨਹੀਂ ਹੋਣੀ ਚਾਹੀਦੀ? ਕੀ ਬਚਾਓ ਦੀ ਨੀਤੀ ਹੈ ਸਾਡੇ ਕੋਲ? ਆਓ ਗੁਰੂ ਨਾਨਕ ਵਾਲਾ ਏਜੰਡਾ ਲੈ ਕੇ ਆਈਏ। ਅੱਜ ਲੋੜ ਹੈ ਉਸੇ ਤਰ੍ਹਾਂ ਕੇਵਲ ਨਵੀਂ ਥਾਂ 'ਤੇ ਬੈਠੇ ਹੋਏ ਰਵਿਦਾਸ ਕਬੀਰ ਵਰਗਿਆਂ ਨੂੰ ਇਕੱਠਿਆਂ ਕਰਨ ਦੀ। ਉਹਦੇ ਵਿੱਚ ਬਾਬਾ ਰਵਿਦਾਸ ਆ ਜਾਏ, ਉਹਦੇ ਵਿੱਚ ਬਾਬਾ ਕਬੀਰ ਆ ਜਾਏ, ਉਹਦੇ ਵਿੱਚ ਗੁਰੂ ਨਾਨਕ ਬੈਠੇ, ਅਤੇ ਗੁਰੂ ਨਾਨਕ ਦਾ ਗਰੀਬਾਂ ਲਈ
ਨਚੀਜ਼ਾਂ ਲਈ ਪੈਦਾ ਕੀਤਾ ਹੋਇਆ, ਦੁਖੀਆਂ ਦੇ ਦਰਦਾਂ ਨੂੰ ਦਰਦ ਵੰਡਾਉਣ ਵਾਲਾ, ਦਰਦਵੰਦ ਹੋ ਕੇ ਪੈਦਾ ਕੀਤੀ ਹੋਈ ਆਵਾਜ਼ ਦਾ ਇਨਕਲਾਬੀ ਏਜੰਡਾ ਅੱਜ ਜ਼ਰੂਰਤ ਹੈ ਮਨੁੱਖਤਾ ਨੂੰ, ਇਨਕਲਾਬੀ ਏਜੰਡੇ ਦੀ। ਜਿੰਨੀ ਦੇਰ ਬਾਬਾ ਰਾਮਦਾਸ ਅਤੇ ਕਬੀਰ ਨੂੰ ਨਾਲ ਲੈ ਕੇ ਗੁਰੂ ਨਾਨਕ ਦੇ ਏਜੰਡੇ ਨੂੰ ਨਹੀਂ ਤੁਰਾਂਗੇ, ਓਨੀ ਦੇਰ ਇਸ ਅੱਗ ਵਿੱਚ ਜਲਦਾ ਜਲਦਾ ਸੰਸਾਰ ਦੇਖਦਿਆਂ ਦੇਖਦਿਆਂ ਹੋ ਸਕਦਾ ਅਸੀਂ ਵੀ ਆਦੀ, ਬਹੁਤ ਸਾਰੇ ਲੋਕ ਆਦੀ ਹੋ ਗਏ ਨੇ, ਉਹਨਾਂ ਨੂੰ ਇਹ ਅੱਗ ਨਹੀਂ ਦਿਸ ਰਹੀ। ਪਰ ਭਲਾ ਜਾਗ ਪੈਣ ਲੋਕ ਤੇ ਗੁਰੂ ਨਾਨਕ ਦੇ ਏਜੰਡੇ ਨੂੰ ਅੱਜ ਸੰਭਾਲ ਲੈਣ। ਬਸ ਇਹੋ ਚੀਜ਼ ਮੈਨੂੰ ਅੱਜ ਦੇ ਇਸ ਸ਼ਬਦ ਵਿੱਚ ਦਿਸਦੀ ਹੈ ਜਿਹਦੇ ਵਿੱਚ ਗੁਰੂ ਆਖ ਰਹੇ ਨੇ, ਇਹ ਜੱਗ ਜਲਤਾ ਦੇਖ ਕੇ ਭੱਜ ਪਏ ਹਰ ਸਰਨਾਈ ਰਾ, ਇਹ ਜੱਗ ਜਲਤਾ ਦੇਖ ਭੱਜ ਪਏ ਹਰ ਸਰਨਾਈ ਰਾ। ਭੱਜ ਪਏ ਹਰ ਸਰਨਾਈ ਰਾ, ਅਰਦਾਸ ਕਰੀ ਅਰਦਾਸ ਕਰੀ ਗੁਰਪੂਰੇ ਆਗੇ, ਰੱਖ ਲੈ ਵੋ ਰੱਖ ਲੈ ਵੋ ਦੇ ਵਡਿਆਈ ਜਗ ਜਲਤਾ ਦੇਖ ਕੇ ਭੱਜ ਪਏ ਹਰ ਸਰਨਾਈ ਰਾਮ, ਇਹ ਜਗ ਜਲਤਾ ਦੇਖ ਕੇ ਭੱਜ ਪਏ ਹਰਿ ਸਰਨਾਈ ਰਾਮ, ਭੱਜ ਪਏ ਹਰਿ ਸਰਨਾਈ ਰਾਮ, ਭੱਜ ਪਏ ਹਰਿ ਸਰਨਾਈ ਸੰਸਾਰ ਲਈ ਜਠਰਾ ਅਗਨੀ ਉਹਦੀ ਬੇਵਸਥਾ ਸੀ, ਸੰਸਾਰ ਲਈ ਤਿਸ਼ਨਾ ਅਗਨੀ ਉਹ ਉਹਦੀ ਆਦਤ ਬਣ ਚੁੱਕੀ ਸੀ, ਸਲੰਬਾ ਸਮਾਂ ਜੂ ਭੋਗਿਆ ਪਿਆ। ਸੰਸਾਰ ਦੀ ਚਿਖਾ ਅਗਨੀ ਉਹ ਵੀ ਮਨੁੱਖ ਦੀ ਬੇਵਸਥਾ ਸੀ। ਪਰ ਖਿਆਲ ਕਰਿਓ, ਇਹ ਅੱਗ ਜਿਹੜੀ ਮਨੁੱਖ ਦੇ ਜੀਵਨ ਨੂੰ ਝੁਲਸ ਰਹੀ ਹੈ, ਹਰ ਪਾਸੇ ਕਰਪਸ਼ਨ,
ਹਰ ਪਾਸੇ ਅਨਿਆਏ ਬੇਇਨਸਾਫੀ, ਅਦਾਲਤਾਂ ਵਿੱਚ ਬੇਇਨਸਾਫੀ। ਆ ਹੁਣ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਇੱਕ ਕੈਸੀ ਅਜੀਬ ਕਿਸਮ ਦੀ ਆਵਾਜ਼ ਵੀ ਅਣਸੁਣੀ ਹੋ ਗਈ ਕਿ ਜਿਹੜੇ ਲੋਕ ਜੇਲ੍ਹਾਂ ਵਿੱਚ ਬੈਠੇ ਆਪਣੀ ਨਿਸ਼ਚਿਤ ਸਜ਼ਾ ਭੁਗਤ ਚੁੱਕੇ ਨੇ, ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਦੀ ਰਿਹਾਈ ਕਿਉਂ ਨਹੀਂ? ਇਹਦੇ ਵਿੱਚ ਇਹ ਤਾਂ ਮੰਗ ਹੈ ਹੀ ਨਹੀਂ ਕਿ ਤੁਸੀਂ ਸਜ਼ਾ ਖਤਮ ਕਰੋ। ਸਜ਼ਾ ਭੁਗਤ ਚੁੱਕੇ ਨੇ, ਭੁਗਤੀਆਂ ਨੂੰ ਖਤਮ, ਸਜ਼ਾ ਪੂਰੀ ਹੋਈਆਂ ਨੂੰ ਬਈ ਵਰੇ ਬੀਤ ਗਏ ਨੇ, ਫਿਰ ਵੀ ਛੁਟਕਾਰਾ ਨਹੀਂ। ਇੱਥੇ ਇੱਕ ਐਸੀ ਆਵਾਜ਼ ਨੂੰ ਵੀ ਦਬਾਇਆ ਗਿਆ, ਨਿਰਾ ਦਬਾਇਆ ਨਹੀਂ ਗਿਆ, ਵਰਗਲਾਇਆ ਗਿਆ। ਫਿਰ ਵਰਗਲਾਇਆ ਵੀ ਕਿੱਥੋਂ ਗਿਆ? ਬਾਬਰ ਬ੍ਰਾਹਮਣ, ਬਾਬਰ ਬ੍ਰਾਹਮਣ ਅਤੇ ਮਲਕ ਭਾਗੋ ਵੱਲੋਂ ਮਿਲ ਕੇ, ਤਿੰਨਾਂ ਨੇ ਮਿਲ ਕੇ ਸ਼ਕਤੀ ਨੂੰ ਵਰਤਿਆ ਅਤੇ ਉਹ ਆਵਾਜ਼ ਜਿਹੜੀ ਕੇਵਲ ਜੇਲ੍ਹਾਂ ਭੁਗਤ ਚੁੱਕੇ, ਸਜ਼ਾ ਭੁਗਤ ਚੁੱਕੇ ਵਿਅਕਤੀਆਂ ਦੀ ਛੁਟਕਾਰੇ ਲਈ ਸੀ, ਇੱਕ ਐਸੀ ਆਵਾਜ਼ ਕਿ ਇਹਨਾਂ ਨੂੰ ਜ਼ਰੂਰ ਸੀ। ਤੁਸੀਂ ਆਪਣੇ ਪੇਪਰ ਦੇਖ ਲਓ, ਆਪਣੀਆਂ ਸਜ਼ਾਵਾਂ ਕੀਤੇ ਹੋਏ ਫੈਸਲੇ ਦੇਖ ਲਓ, ਜੇ ਉਹਨਾਂ ਅਨੁਸਾਰ ਇਹਨਾਂ ਦਾ ਹੱਕ ਬਣਦਾ ਹੋਵੇ ਫਿਰ ਤਾਂ ਛੱਡ ਦਿਓ। ਜਿਨ੍ਹਾਂ ਦੀ ਜਵਾਨੀ ਜੇਲ੍ਹਾਂ ਵਿੱਚ ਗਲ ਗਈ, ਬੁਢੇਪਾ ਵੀ, ਉਹ ਆਪਣੇ ਪਰਿਵਾਰ ਵਿੱਚ ਆ ਕੇ ਹੁਣ ਜਦੋਂ ਪਰਿਵਾਰ ਲਈ ਕੁਛ ਕਰ ਨਹੀਂ ਸਕਦੇ, ਕਮ ਸੇ ਕਮ ਦੇਖ ਤਾਂ ਸਕਦੇ ਨੇ, ਉਹ ਵੀ ਨਹੀਂ। ਤਾਂ ਫਿਰ ਇਉਂ ਹੀ ਦਿਸਦਾ ਹੈ ਕਿ ਸਾਡੀ ਆਵਾਜ਼ ਸੁਣਨ ਵਾਲਾ ਕੋਈ ਨਹੀਂ। ਆਵਾਜ਼ ਸੁਣਨ ਵਾਲਾ ਪੈਦਾ ਹੋਵੇ ਉਹੋ ਹੀ ਜਿਹੜਾ ਗੁਰੂ ਨਾਨਕ ਦਾ ਇਨਕਲਾਬੀ ਏਜੰਡਾ ਲੈ ਕੇ ਬਾਬਾ ਕਬੀਰ ਅਤੇ ਰਮਦਾਸ ਵਰਗੇ ਆਮ ਆਦਮੀ ਨੂੰ ਨਾਲ ਲੈ ਕੇ ਤੁਰੇ। ਭਲਾ ਇਹ ਆਵਾਜ਼ ਕੌਮੀ ਆਵਾਜ਼, ਮਨੁੱਖੀ ਆਵਾਜ਼ ਬਣ ਜਾਏ ਅਤੇ ਇਸ ਅਨਿਆਏ ਦੀ, ਬੇਇਨਸਾਫੀ ਦੀ, ਜ਼ੁਲਮ ਦੀ ਅੱਗ ਵੀ ਕਦੀ ਮੱਠੀ ਪਵੇ, ਤਾਂ ਕਿ ਜੀਵਨ ਸੰਘਰਸ਼ ਸੰਪੂਰਨ ਹੋਵੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।